ਲਓ ਫਰੈਂਡਸ, ਅੱਜ ਆਪਣੇ ਕੋਲ ਆਇਆ ਫੋਰਡ ਰੈਪਟਰ ਤੇ ਆਪਾਂ ਪਹਿਲਾਂ ਵੀ ਇਸ ਫੋਰਡ ਦਾ ਕੰਮ ਕੀਤਾ ਸੀ ਤੇ ਹੁਣ ਇਹਦੀ ਪ੍ਰੋਬਲਮ ਇਹ ਆ ਕਿ ਇਹਦੇ ਆ ਲੈਫਟ ਸਾਈਡ ਦੇ ਟਾਇਰ 'ਚੋਂ ਆਵਾਜ਼ ਆਉਂਦੀ ਆ, ਜਿਹਦਾ 4 ਵੀਲ ਦੀ ਆਵਾਜ਼ ਆਉਂਦੀ ਆ ਤੇ ਉਹਨੂੰ ਹੁਣ ਆਪਾਂ ਖੋਲ ਕੇ ਚੈੱਕ ਕਰਾਂਗੇ। ਆਓ ਵੀ ਆਪਾਂ ਟਰੱਕ ਦੀ ਟਰਾਈ ਹੁਣ ਕਰ ਆਏ ਹਾਂ ਤੇ ਆਪਾਂ ਦੇਖਿਆ ਕਿ ਇੱਧਰੋਂ ਲੈਫਟ ਸਾਈਡ ਤੋਂ ਜਦ ਆਪਾਂ ਗੱਡੀਆਂ ਨਾ ਐਕਸਲਰੇਟ ਕਰਦੇ ਹਾਂ ਤਾਂ 4 ਵੀਲ ਦੀ ਆਵਾਜ਼ ਬਹੁਤ ਆਉਂਦੀ ਹੈ, ਜਿਹਦਾ ਗ੍ਰਾਈਂਡਿੰਗ ਦੀ ਸਾਊਂਡ ਆਉਂਦੀ ਆ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਇਹਦੀ ਸੋਲੀਨਟ ਵਾਲਵ ਦੀ ਇਹਦੀ ਪਾਈਪਲਾਈਨ ਚੈੱਕ ਕਰਾਂਗੇ ਤੇ ਦੈਨ ਇਹਦਾ ਵੈਕਿਊਮ ਦੇ ਨਾਲ ਇਹ ਅਨਗੇਜ ਹੁੰਦਾ ਆ 4 ਵੀਲ ਤੇ ਡਿਸਅਨਗੇਜ ਵੀ ਜਿਹਦਾ ਵੈਕਿਊਮ ਨਾਲ ਹੀ ਹੁੰਦਾ। ਸਭ ਤੋਂ ਪਹਿਲਾਂ ਆਪਾਂ ਇਹਦੇ ਪਾਈਪ ਚੈੱਕ ਕਰਦੇ ਹਾਂ, ਫਿਰ ਆਪਾਂ ਇਹਦਾ ਸੋਲੀਨਟ ਵਾਲਵ ਦਾ ਕਰੰਟ ਚੈੱਕ ਕਰਦੇ ਕਿ ਇਹਦੇ ਵਿੱਚ ਕਰੰਟ ਜਾ ਰਿਹਾ ਕਿ ਨਹੀਂ। ਇਹ ਹੈਗਾ ਇਹਦਾ ਸੋਲੀਨਟ ਵਾਲਵ। ਇਹਦੀ ਆਪਾਂ ਵਾਇਰਿੰਗ ਚੈੱਕ ਕਰ ਲਈ, ਇਹਦਾ ਕਰੰਟ ਤਾਂ ਪਾਸ ਹੋ ਰਿਹਾ ਪਰ ਵੈਕਿਊਮ ਕਿਤੋਂ ਲੀਕ ਕਰ ਰਿਹਾ ਤੇ ਹੁਣ ਆਪਾਂ ਉਹ ਚੈੱਕ ਕਰਦੇ ਹਾਂ। ਲਓ ਵੀ ਪ੍ਰੋਬਲਮ ਆਪਾਂ ਨੂੰ ਮਿਲ ਗਈ ਹੈ। ਜਿੱਦਾਂ ਆਪਣਾ ਰਾਈਟ ਸਾਈਡ ਦਾ ਨਾ ਪਾਈਪ ਟੁੱਟਿਆ ਜਿੱਦਾਂ ਵੈਕਿਊਮ ਵਾਲਾ, ਇਹਦੇ ਕਰਕੇ ਆਪਣਾ ਜਿੱਦਾਂ ਨਾ ਲੈਫਟ ਸਾਈਡ ਦਾ ਜਿਹੜੇ ਟਾਇਰ ਆ ਉਹ ਡਿਸਅਨਗੇਜ ਨਹੀਂ ਹੋ ਰਿਹਾ। ਇਹਨੂੰ ਹੁਣ ਆਪਾਂ ਰਿਪੇਅਰ ਕਰਕੇ ਚੈੱਕ ਕਰਦੇ ਹਾਂ। ਆਪਾਂ ਪਾਈਪ ਨੂੰ ਹੁਣ ਡਬਲ ਟੂਪ ਲਾ ਕੇ ਰਿਪੇਅਰ ਕਰਤਾ, ਬਾਕੀ ਟਰਾਈ ਕਰਕੇ ਦੇਖਦੇ ਹਾਂ, ਜੇ ਚੱਲ ਗਿਆ ਤਾਂ ਠੀਕ ਆ, ਨਹੀਂ ਤਾਂ ਜੇ ਨਾ ਚੱਲਿਆ ਫਿਰ ਆਪਾਂ ਨੂੰ ਪਾਈਪਲਾਈਨ ਸਾਰੀ ਨਵੀਂ ਪਾਣੀ ਪੈਣੀ ਆ। ਬਾਕੀ ਲੱਗਦਾ ਸ਼ਾਇਦ ਚੱਲ ਜੂਗੀ, ਬਾਕੀ ਚਲੋ ਟਰਾਈ ਕਰਕੇ ਦੇਖਦੇ ਹਾਂ। ਲਓ ਵੀ ਟਰਾਈ ਆਪਾਂ ਹੁਣ ਕਰ ਲਈਏ। ਜਿੱਦਾਂ ਪਹਿਲਾਂ ਵਾਲੀ ਸਾਊਂਡ ਜਿੱਦਾਂ ਹੁਣ ਨਹੀਂ ਹੈਗੀ, ਜਿੱਦਾਂ ਪਹਿਲਾਂ ਗੱਡੀ ਗ੍ਰਾਈਂਡਿੰਗ ਸਾਊਂਡ ਕਰਦੀ ਸੀ ਉਹ ਜਿੱਦਾਂ ਹੁਣ ਆਪਾਂ ਇਹਦੀ ਪ੍ਰੋਬਲਮ ਸੋਲਵ ਕਰਤੀ ਆ ਤੇ ਬਾਕੀ ਗੱਡੀ ਹੁਣ ਆਪਣੀ ਰੈਡੀ ਆ ਜਾਣ ਲਈ।